Thank you.
Oh, yeah.
Thank you.
ਸਿੱਖੀ ਦਾ
Thank you.
कोई डंगर जानवर मझां बारे जां गावां बारे गल करनी ते उन्हां नूं उहदे विच वी पूरा ज्ञान सी। उन्हां कहना नहीं फलाना इदां आ इदां। जे उन्हां नाल कोई कारोबार की गल करनी ते उहदे विच वी उन्हां नूं सारा इन्ना ज्ञान सी, इन्ने सूझवान की छाडी। बहु दर्शन आदि जिथे आपकी जिंदगी में उन्हें मेहनत करके आपके बच्चों आपके परिवार को सैट किया, उत्ते सारी उम्र उन्हें सरवण पुत बन के अपने माता पिता की सेवा की। और पिछे जे बाऊ जी के पिता जी माता जी मेरे दोवें थोड़ा समय ही होया चल वसे, और बड़ी लंबे सेवे समय तो उन्होंने सेवा की। और साढ़े पिता जी दसते होंगे सन भी वाकई गुरदास शाह जी का इलाके में ना सी, और अज भी उन्होंने वाकई पट्टी के पूरे परिवार को वाकई शाह समझा जाता, किसी तो कोई गल लुकी नहीं। पर दर्शन बाबू जी जे शाह सन तो उन्होंने आपकी नेक कमाई विचों बरकत कढ़ के जमीना बनाईया, घर बनाए, दुकाना बनाईया। और असी बाबू जी नूं कहना भी ताडे कर्म बड़े जिहड़ी चीज़ नूं तुसीं हत्थ पाउंदे जी उह सोहणा हो जांदी आ। इहो जी उह शखशीत दा कर्म सी, क्योंकि जिहड़ा भी कोई आपां कर्म लिखाउंदा बंदा ते धरती दे आउंदा, इदां दा उहनां दा कर्म सी कि उह किसे जे लोहे नूं भी हत्थ पाउंदे सी ते पारस बण के उहनूं सोहणा कर दिंदे सी। इहो जिहा उहनां दी रुतबा सी। फिर उन्हां विच सब तो जिहड़ी जे उह हलेमी वाले भी सी, भगती वाले सी, सेवा करन वाले सी, ते फिर उत्थे अड़न वाले भी हैगे। जिते शाह अड़ जाता फिर उन्होंने मनाना बहुत औखा। ये सानू पता भी शाह दी पर सब तो वड्डी दुख की गल आ भी शाह जी एड्डी छोटी उम्र दे भी बहुत थोड़ी उम्र, क्योंकि जो बच्चे वड्डे हो जाण ते माता पिता बच्चों कारोबार सौंप के ते आप नज़ारे की जिंदगी जीना चाहते हैं। क्योंकि आप आम ही गल करते हैं कि बुढ़ापे वाली जिंदगी सब तो वड्डी सुख वाली जिंदगी होती है। तो जे वेख्या जाए तो शाह जी नूं परमात्मा ने कोई वेखण नहीं दिता। पता नहीं कि परमेश्वर नूं भी जिवें आपां कहिंदे आ कि चंगिया बंदियां दी लोड़ होंदी आ, ते मेरे हिसाब नाल शाह जी नाल दी उह गल बणी आ। किरत कमाई वाला बंदा, गुरुआं पीरां मंदरां ते सेवा करन वाला बंदा, वड्डियां वड्डियां लंगर लाउण वाला बंदा, मर उन्हां अपने जीवन की समाप्ति तो पहला ही माता चिंतपुर्णी जी दे इत्थे जगराता कराया। फिर वह माता चिंतपुर्णी जी दे हिमाचल विखे जाके आए, और जेडे नाल गए आ वो कहिंदे भी शाह जी सानू बड़िया ही राह भेटा होर ज्ञान दियां गल्लां सानू सुनाउंदे रहे। ते शाह जी नूं जिवें कि मान लो कोई उस घोड़ी नूं जो मंजूर सी, उस वाहिगुरू नूं, उस परमेश्वर नूं जो मंजूर सी, उहदे अकॉर्डिंग शाह जी साडे विच नहीं रहे। हुण मैं साडे सज्जन शहर जो साडे इस दुख की घड़ी विच शरीक होण साडे कोल आए ने, प्रधान गुरचंद सिंह जी चन्न, श्रोमणी अकाली दल शहरी प्रधान, प्रधान लालजीत सिंह जी भुल्लर आड़ती यूनियन, प्रधान गुरजीत सिंह जी कुकू सराफ, प्रधान गुरप्रीत सिंह पणकोटा शाह जी, प्रिंस धुना जी, रिशपाल बेदी जी कौंसलर साहब, एडवोकेट किरणदीप दीपू जी सीनियर कांग्रेसी आगू, इंस्पैक्टर फूड सप्लाई हरमिंदर सिंह कैरो, दविंदर सिंह सरियाली, राणा बराड़ जी, काला मेहता जी, संगत बाड़ जी, प्रधान यूथ अकाली दल विकास कुमार मेहता जी, डॉक्टर खहरा साहब। मैं हुण बेनती करदा साडे प्रधान साहब सरदार गुरचंद सिंह चन्न जी नूं, उन्हां दा भी इस परिवार दे नाल बड़ा नेड़े, मैं उन्हां नूं बेनती करांगा कि दो मिनट अगे शरदा दे फुल भेट कर। गुरु ग्रंथ साहिब जी दी पवित्र ਬੋਧਾ ਨਿੰਗ ਮਾਰੀ ਸਾਹ ਸੰਗਤ ਜੀ, ਉਹ ਪਹਿਲਾਂ ਕਰਕੇ ਹੁੰਦੇ ਬਾਈਏ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਡਾ ਪੂਰੀ ਪਰਿਵਾਰ ਸ਼ਹਿਰ ਦਾ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ। ਇਕੱਲਾ ਪੱਟੀ ਨਹੀਂ, ਇਲਾਕੇ ਭਰ ਦੇ ਵਿੱਚ ਲੋਕ ਸ਼ਾਹ ਗੁਰਦਾਸ ਬਾਬਾ ਜੀ ਨੂੰ ਜਾਣਦੇ ਨੇ, ਪੂਰੀ ਪਰਿਵਾਰ ਨੂੰ ਜਾਣਦੇ ਨੇ। ਅਤੇ ਸਾਡੇ ਸ਼ਾਹ ਗੁਰਦਾਸ ਬਾਬਾ ਜੀ ਦੇ ਬਗੀਚੀ ਦਾ ਫੁੱਲ ਸਾਡਾ ਰੰਗਲਾ ਯਾਰ, ਸਾਡਾ ਰੰਗਲਾ ਬਿੱਲੀ ਦਰਸ਼ਨ ਲਾਲ ਜੀ ਪੂਰੀ, ਉਹਨਾਂ ਦੀ ਹੋਈ ਬੇਵਕਤੀ ਮੌਤ ਦੇ ਬੜਾ ਵੱਡਾ ਦੁੱਖ ਵਾ, ਬਹੁਤ ਜ਼ਿਆਦਾ ਦੁੱਖ ਆ। ਵੇਖੋ ਜਿੱਥੇ ਮੇਰੇ ਛੋਟੇ ਵੀਰ ਗੁਰਵੇਦ ਜੀ ਨੇ ਦੱਸਿਆ ਉਹਨਾਂ ਬਾਰੇ, ਜ਼ਿੰਦਗੀ ਬਾਰੇ, ਠੀਕ ਹੈ ਸੁਭਾਅ ਦੇ ਬੜੇ ਖਾੜਕੂ ਵੀ, ਬੜੇ ਮਤਲਬ ਖਾੜਕੂ ਸੁਭਾਅ ਦੇ ਬੰਦੇ ਸੀ। ਪਰ ਉੱਥੇ ਇੱਕ ਛੋਟੀ ਜਿਹੀ ਘਟਨਾ ਮੈਨੂੰ ਯਾਦ ਆ, ਵਾਟਰ ਸਪਲਾਈ ਟੈਂਕੀ ਲਾਗੇ ਇੱਕ ਘਰ ਹੈਗਾ ਸੋਨੂ ਵੀਰ ਆ ਮੇਰਾ ਛੋਟਾ ਭਰਾ, ਉਹਨੇ ਦੱਸਿਆ ਗੱਲ ਵੀ ਟੈਂਕੀ ਦੇ ਕਰਾਮ ਹੋਇਆ ਵੀ ਕੰਮ ਕਰਦਾ ਭਈਆ ਉੱਥੋਂ ਡਿੱਗ ਪਿਆ, ਉਹਦਾ ਇਲਾਜ ਕਰਵਾਉਣ ਲਈ ਉਹਨਾਂ ਦਿਨਾਂ ਦੇ ਵਿੱਚ ਭੱਜ ਨੱਸ ਕਰਕੇ ਘੱਟੋ ਘੱਟ ਦੱਸਦੇ ਵੀ 25,000 ਰੁਪਈਆ ਸ਼ਾਹ ਨੇ ਲਾਇਆ ਅਤੇ ਇਲਾਜ ਕਰਵਾਇਆ ਗਿਆ, ਜੋ ਵੱਖਰੀ ਗੱਲ ਆ, ਕੋਈ ਵਜ੍ਹਾ ਜਾਂ ਨਹੀਂ ਵਜ੍ਹਾ ਵੱਖਰੀ ਗੱਲ, ਪਰ ਇਹਨਾਂ ਨੇ ਬਹੁਤ ਜ਼ਿਆਦਾ ਜਿੱਥੇ ਖੜਕ ਸੁਭਾਅ ਦੇ ਦਿਲ ਦੇ ਨਰਮ ਵੀ ਕੋਮਲੀ ਨਰਮ ਦਿਲ ਦੇ, ਇਹ ਕਰਕੇ ਬਈ ਜਿਹੜਾ ਜਿੰਨੇ ਆਇਆ ਵਾ ਜਾਣਾ ਤਾਂ ਹੈਗਾ ਹੀ ਆ ਕਿ 100 ਸਾਲ ਵੀ ਬੀਤ ਜਾਂਦੇ ਆ ਉਮਰ ਦੇ, ਪਰ ਉਹਨਾਂ ਨੂੰ ਆਂਢ ਗੁਆਂਢ ਦੇ ਜਾਣਦਾ ਵੀ ਹੈਗਾ ਵੀ, ਪਰ ਇਹ ਸ਼ਾਹ ਵਾਲੀ ਸਾਡੇ ਭਾਵੇਂ ਛੋਟੀ ਉਮਰ ਦੇ ਹੀ ਸਾਰੇ ਇਲਾਕੇ ਦੇ ਵਿੱਚ ਨਾਮ ਇਹਨਾਂ ਦਾ ਬਹੁਤ ਜ਼ਿਆਦਾ, ਬੜੀ ਦੁੱਖ ਹੋਇਆ ਵਾ। ਹੁਣ ਅਗਲੇ ਤਿਆਰ ਵੀ ਆਪਾਂ ਇਹਨਾਂ ਦਾ ਦਿਮਾਗ ਆ ਵਿਕਰਮਜੀਤ ਸਿੰਘ ਕੀ, ਬਹੁਤ ਛੋਟਾ ਵੀਰ ਸਾਡਾ, ਛੋਟੀ ਉਮਰ ਦੇ ਵਿੱਚ ਹੀ ਬੜਾ ਵੱਡਾ ਨਾਮ ਬਣਾਇਆ ਉਹਨੇ, ਸ਼ਹਿਰ ਦੀ ਆਪਣਾ ਪੰਜਾਬ ਦੀ ਸਿਆਸਤ ਦੇ ਵਿੱਚ ਪੂਰਾ ਭਾਗਾ ਪਰਬਤ ਦਾ ਨਾਲ ਜੁੜੀਆਂ ਨਾਲ ਪਾਉਣ ਵਾਲੇ ਸਰਦਾਰ ਦੇਸ਼ ਪ੍ਰਤਾਪ ਸਿੰਘ ਕਹਿ ਲਓ, ਉਹਨਾਂ ਨਾਲ ਬੜੀ ਵੱਡੀ ਸਾਂਝ ਹੈ ਜੀ। ਬਾਦਲ ਸਾਹਿਬ ਆਪਣਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਬਕਾ ਸੀਐਮ, ਉਹਨਾਂ ਦੀ ਬੇਟੀ ਬੀਬਾ ਫਰੀਦ ਕੌਰ ਕਹਿ ਲਓ, ਉਹਨਾਂ ਦੇ ਬੜਾ ਬੜੀ ਵੱਡੀ ਸਾਂਝ ਆ, ਬਹੁਤ ਜ਼ਿਆਦਾ ਪਿਆਰ ਕਰਦੇ ਇਹਨੂੰ, ਇਹ ਬੜਾ ਵੱਡਾ ਅਸਰ ਸੂਟ ਆਪਦਾ ਸ਼ਹਿਰ ਦੇ ਵਿੱਚ ਵੀ, ਇਲਾਕੇ ਦੇ ਵਿੱਚ ਦੇਖੋ ਆ ਸਰਦਾਰ ਕਬੀਰ ਸਿੰਘ ਲੁਹਾਰੀਆ ਵਾ, ਇਹਨਾਂ ਦੇ ਚਾਚਾ ਜੀ ਐਮ ਸੀ ਆ ਲਖਬੀਰ ਸਿੰਘ ਲੁਹਾਰੀਆ, ਭੈਣੀ ਸੁਨੇਹ ਰਾਣੀ ਐਮ ਸੀ ਬੇਦੀ ਸਾਹਿਬ ਸਾਡੇ ਆ, ਹੋਰ ਵੀ ਜਿਹੜੇ ਸ਼ਹਿਰ ਦੇ ਚੰਗੇ ਚੰਗੇ ਮਤਲਬ ਪਰਿਵਾਰ ਨੇ, ਚੰਗੇ ਚੰਗੇ ਇਹਨਾਂ ਮੋਹਰ ਬੰਦੇ ਆ, ਉਹਨਾਂ ਨਾਲ ਬੜੀ ਵੱਡੀ ਸਾਂਝ ਹੈ ਜੀ। ਇਸ ਕਰਕੇ ਬਈ ਦੁੱਖ ਤਾਂ ਬਹੁਤ ਜ਼ਿਆਦਾ ਵਾ, ਪਰ ਸਾਡਾ ਸ਼ਾਹ ਹੈ ਠੀਕ ਹੀ ਜੋ ਸੁਭਾਅ ਦਾ ਤਰ੍ਹਾਂ ਵੀ, ਪਰ ਘੋਲ ਬੰਦਾ ਵੀ ਜਿੱਥੇ ਅੜਦਾ ਵੀ ਮੱਕਾ ਠੀਕ ਆ ਲੜ ਜਾਂਦਾ ਵੀ, ਪਰ ਦੁੱਖ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁੱਖ ਆ। ਸ਼ਰਧਾ ਦੇ ਪ੍ਰਗਟ ਕਰਦਾ ਸਰਦਾਰ ਜੀ ਪ੍ਰਤਾਪ ਸਿੰਘ ਕਹਿ ਰਹੇ ਉਹਨਾਂ ਵੀ ਬੀਬਾ ਪ੍ਰੀਤ ਕੌਰ ਕਰ ਵਾਹਿਗੁਰੂ ਜੀ ਖਾਲਸਾ। ਪੰਚ ਸਰਪੰਚ ਕੌਂਸਲਰ ਸਾਹਿਬਾਨ ਹੋਰ ਬਹੁਤ ਪਰ ਸੱਜਣ ਜਿਹਨਾਂ ਦਾ ਸਾ ਨਾਂ ਲੈਣੋ ਭੁੱਲ ਗਏ ਹੋਵਾਂਗੇ ਅਤੇ ਖਿਮਾ ਦੇਣੀ ਜੀ, ਸਾਡੇ ਵਿੱਚ ਅਸ਼ੋਕ ਬਜਾਜ ਜੀ, ਕ੍ਰਿਸ਼ਨ ਸ਼ਾਹ ਜੀ, ਸ਼ਾਹ ਜੀ ਦੇ ਭਰਾ ਰਾਮ ਗੋਬਾਇਆ ਜੀ, ਕ੍ਰਿਸ਼ਨ ਜੀ ਬਦਵਾੜ ਟੈਂਟ ਹਾਊਸ ਵਾਲੇ, ਐਸ ਕੇ ਸਾਹਿਬ, ਜੈਨ ਸਾਹਿਬ ਸ਼ਾਹ ਜੀ ਜਿੱਥੇ ਆਪਦੀ ਹੱਸਦੀ ਵੱਸਦੀ ਫੁਲਵਾੜੀ ਛੱਡ ਕੇ ਸੰਸਾਰ ਤੋਂ ਚਲੇ ਗਏ ਹਨ, ਹਮੇਸ਼ਾ ਹੀ ਉਹਨਾਂ ਦੇ ਪੁੱਤਰ ਪ੍ਰਵੇਸ਼ ਸੋਨੂੰ ਅਤੇ ਨੀਰਜਪੁਰੀ ਅਤੇ ਧੀ ਸੀਮਾ ਅਤੇ ਜਵਾਈ ਸਾਹਿਬ ਜਿਹਦਾ ਸਾਡਾ ਸੱਜੀ ਬਾਂਹ ਵਾ, ਅਸੀਂ ਉਹਦੇ ਲਈ ਦਿਨ ਰਾਤ ਦੀ ਵਿਕਰਮਜੀਤ ਵਿੱਕੀ ਦੇ ਨਾਲ ਖਲੋਤੇ ਹਾਂ ਅਤੇ ਉਹਦੇ ਨਾਲ ਸਾਰਾ ਪੱਟੀ ਸ਼ਹਿਰ, ਸ਼੍ਰੋਮਣੀ ਅਕਾਲੀ ਦਲ ਬਾਦਲ, ਸਰਦਾਰ ਅਦੇਸ਼ ਪ੍ਰਤਾਪ ਸਿੰਘ ਕੈਰੋਂ, ਬੀਬਾ ਪ੍ਰਨੀਤ ਕੌਰ ਕੈਰੋਂ ਨੇ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨਾਲ ਫੋਨ 'ਤੇ ਗੱਲਬਾਤ ਕੀਤੀ, ਦੁੱਖ ਸਾਂਝਾ ਕੀਤਾ। ਕੋਈ ਤੁਹਾਨੂੰ ਪਤਾ ਕੋਈ ਸਮੇਂ ਦੀ ਪ੍ਰੋਬਲਮ ਹੋਣ ਕਾਰਨ ਕਿਸੇ ਵੇਲੇ ਨਹੀਂ ਪਹੁੰਚਿਆ ਜਾਂਦਾ, ਉਹਨਾਂ ਵੱਲੋਂ ਵੀ ਸੰਦੇਸ਼ ਹੀ ਵੀ ਸੰਗਤ ਨੂੰ ਸਾਡੇ ਵੱਲੋਂ ਇਸ ਗੱਲ ਦੀ ਮਾਫ਼ੀ ਵੀ ਕਹਿ ਲੈਣਾ ਅਤੇ ਦੱਸ ਦੇਣਾ ਵੀ ਇਹ ਥੋੜ੍ਹੀ ਜਿਹੀ ਸਮੇਂ ਦੀ ਮੁਸ਼ਕਲ ਦੇ ਕਾਰਨ ਨਹੀਂ। ਅਤੇ ਹੁਣ ਮੈਂ ਸਮੂਹ ਸੰਗਤ ਜੀ ਨੂੰ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਦੀ ਦੇਗ ਲੈ ਕੇ ਲੰਗਰ ਪ੍ਰਸ਼ਾਦਾ ਤਿਆਰ ਆ, ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਪ੍ਰਭਾਵ 'ਤੇ ਮੇਰ ਭਰਿਆ ਰੱਖਣ, ਸੱਚੇ ਪਾਤਸ਼ਾਹ ਅਤੇ ਦਰਸ਼ਨ ਲਾਲ ਬਾਬਾ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ਣ। ਇਹਨਾਂ ਕਹਿੰਦੇ ਕਿਮਾ ਦੇ ਜਾਸ਼ਕਾਂ, ਵਾਹਿਗੁਰੂ ਜੀ ਕਾ